बिस्मिल्लाहिर्रहमानिर्रहीम अस्सलामुअलैकुम मेरी प्यारी प्यारी यूट्यूब फैमिली, कैसी हैं आप? ठीक ठाक हैं? खैरियत से हैं? तो मैंने सोचा कि मैं अपना व्लॉग बना ही लूँ। गर्मी बाहर इतनी है इतनी है इतनी है कि लोग सुबह उठ के ना सबकी इधर उधर से काले हैं कि आज की रात बहुत मुश्किल गुजारी है, इतनी गर्मी थी। और हमारे घर में इलेक्ट्रिशियन भाई रुके हुए थे, तो फिर पहले हमने अपनी चारपाइयाँ बाहर लगाई, मैविश और उस्मान आए हुए थे। तो फिर जब भाइयों का काम ख़त्म नहीं हुआ, उन्होंने कहा कि हम सुबह मुकम्मल करके जाएंगे, रोज़ाना गर्मी में आना बहुत मुश्किल है। तो फिर अब वो जो चारपाइयाँ हमने लगाई थी ना, हमने उधर ही छोड़ती है, हमने कहा इधर बाहर भाई लेट जाएंगे और हम रूम में ही लेट जाते हैं। तो हमें नहीं पता चला, वो सुबह इलेक्ट्रिशियन भाई भी कह रहे थे कि आप लोगों ने बहुत अच्छा फैसला किया कि आप रूम में सो गए इधर रूम में, तो बाहर तो पंखे की हवा भी लग नहीं रही थी, मतलब कूलर की इतनी गर्मी थी, इतनी गर्मी थी। और मुझे फिर हमेरा की कार है, उसने भी कहा कि बाजी आज रात तो बहुत मुश्किल गुजारी, हम कूलर पंखा लगा के ना बाहर सोते हैं। वो हम बार बार उसमें वो जो उसकी क्या है बोतलें सी बर्फ़ वाली, वो भी उसमें बर्फ़ वाली रखते थे, कहती कुछ भी नहीं, मतलब बहुत ज़्यादा गर्मी थी। हमारे यहाँ इतनी गर्मी है मैं बता नहीं सकती। तो रूम में बैठे बैठे जो काम कर सकते हैं करें, उसी का व्लॉग बनाए, बीमार ना हो। तो मैंने कहा चलें, आप सब ने मेरे चैनल को लाइक करना है, शेयर करना है, सब्सक्राइब करना है, तो वीडियो को ज़्यादा से ज़्यादा देखें। अभी ये चैनल बिल्कुल छोटा सा है, इस पर इतनी वीडियो नहीं है, जो हमारी पहली वीडियो उन्हें भी अभी हमने आगे वगैरह नहीं लगवाए। तो $1 बड़ी मुश्किल से बनता है, किसी दिन वो भी आधा बनता है। कल वाला जो $4 हो गए थे, तो जो पांचवा था ना आज जो ऐड हुआ वो पूरा नहीं हुआ, आधा है। तो चले जी अपने ब्लॉग का आगाज़ कर रहे हैं। बच्चे सुबह से सोए हुए हैं, अदन ज़ियान और मार पता नहीं, मार तो कह रहा था मेरे सिर में बहुत ज़्यादा दर्द है, मार की शायद तबीयत, मार की तबीयत ठीक नहीं है। तो फटाफट से मैंने पहले का फ्रॉक अदन का सिलाई किया हुआ, ये दिखाती हूँ। हो सके तो मेरा फ्रॉक सीधा बेच दे, अभी इसे शिस्त्री नहीं किया, ये मैंने कलियों वाला बनाया फ्रॉक। अब बदन बड़ी होगी, थोड़ा सा कपड़ा ज्यादा होना, फिर पूरी बनती है। एक दो कलियां और होती ना साइड पे, ये देखें ये प्यारा सा फ्रॉक है बेटी का, इधर बटन लगा देंगे दो तीन पे सस्ते से सादे से। ये वाली लैस भी घर में थी और पीस भी घर में परा था। अब अच्छा जी ना हर फ्रॉक के बाजू ना खुले ही कहती हो गया, मैं खुले बाजू बनाए नहीं, वो जो मैं पानी सादे जो माइया वाले भी नहीं पाने, मैप हो गया। अच्छा जी लाइटिंग हो गई है सारी रूमों में पूरी माशाल्लाह, रिजल्ट भी वीडियो का आ रहा है। पहले जब छोटी सी लाइट थी तो अंधेरे में हम व्लॉग बनाते थे, इतना अच्छा रिजल्ट भी नहीं आता था। आज रिजल्ट पता नहीं कैसा आ रहा है, लेकिन लाइटें तो हमने 1, 2, 3, 4, 5, 6, 7 लाइटें भी लाई जी। अभी हम शाम को दिखाएंगे सारी लाइटिंग, बनाएंगे शाम को किस रूम में कैसी लाइटिंग हुई है, क्या क्या हुआ है, पता क्या है। गर्मी बहुत मुसीबत आई है, कि हमारा बिना खिलारा भी उठाने वाला सारा जो कुछ सामान कैच के इधर कुछ उधर किया हुआ है, वो सारा शाम को सेट करेंगे। तो चले अब और तो कोई बात ही नहीं आ रही, कल अनाया आई हुई थी, इतनी रौनक लगी हुई थी, आज सुबह से हमारे बच्चे भी सोए हुए, कल अनाया भी सो नहीं रही थी, ज़ियान भी, बच्चे सारे खेल रहे थे अनाया के साथ।
बाद मैं अभी थोड़ी सोकर उठी हूँ अभी, तो अभी कोई अपना और भी काम करते हैं। अच्छा जी, अब मुझसे कोई बात नहीं आ रही। अच्छा जी, जान नहा के तेल का लिया। जान किधर जा रहे हो? तार लेने। तार लेने जा रहे हो? ਸਾਤੇ ਦਿਨ ਬਾਅਦ ਕਹਿੰਦਾ ਸੱਚ ਹੀ ਲੱਗਦਾ ਦੱਸਿਆ ਬੱਦਲ ਆਉਂਦਾ ਜਾਂਦਾ। ਅੱਛਾ ਜੇ ਸਾਰਾ ਘਾਹ ਕੇ ਕਢਵਾਇਆ ਸੀ, ਫਿਰ ਹੁਣ ਨਹੀਂ ਹੋ ਗਿਆ, ਪਤਾ ਨਹੀਂ ਘਾਹ ਨੂੰ ਸੁੱਕਦਾ ਨਹੀਂ ਅਤੇ ਜਿਹੜੇ ਜਿਹਨਾਂ ਦੀ ਜ਼ਰੂਰਤ ਆ ਸੁੱਕੀ ਜਾਂਦੀ। ਲੈ ਕੱਲ੍ਹ ਕਰਨੀ ਥੋੜ੍ਹੀ ਪਿਆ ਦੇਖ ਲਓ ਕਿੱਡੀ ਪੱਕ ਨਹੀਂ ਗਈ। ਨਹੀਂ ਨਹੀਂ ਇਹ ਹਜੇ ਨਹੀਂ ਪੱਕੀ, ਹਜੇ ਤਾਂ ਇਹ ਇੱਕ ਦਿਨ ਹੀ ਹੋ ਗਿਆ ਨਹੀਂ ਤੋੜੀ। ਕੱਦੂ ਆ ਜਿਹੜੇ ਹੋਏ ਤਾਂ ਕਿਸੇ ਤੋੜ ਆ ਵੀ ਲੱਗੀ ਹੋਈ ਹੈ ਜਿਆਣ ਵਾਸਤੇ। ਇਹ ਐ ਲੱਗੀ ਹੋਈ ਹੈ। ਮੈਂ ਕੱਦੂਆਂ ਦੀ ਗੱਲ ਕਰਦੀ ਸੀ, ਹੋ ਗਈ ਸਿੱਟਿਆ ਨੇ ਚੱਕ ਕੋਈ ਰੋੜਾ ਵੱਟਾ ਸਿੱਟਿਆ ਹੋਊਗਾ ਤੇ ਪਿੰਡੀਆਂ ਉਹ ਪੱਕ ਪੱਕ ਕੇ ਜਾਣ। ਅੱਛਾ ਕਰੇਲੇ ਦਾ ਤੁਸੀਂ ਲਾ ਲਓ। ਹਾਂ ਕਰੇਲੇ ਲੱਭ ਲਈਏ, ਕਰੇਲੇ ਪਕਾ ਲਈਏ। ਕਿੱਥੇ ਤਾਰ ਲੱਗੀ ਮੈਨੂੰ ਤਾਂ ਨਜ਼ਰ ਨਹੀਂ ਆਉਂਦੀ। ਇਹ ਦੇਖ ਇਹ ਦੇ। ਅੱਛਾ ਚਲੋ ਹੋਰ ਵੀ ਬਥੇਰੀਆਂ ਲੱਗੀਆਂ ਹੋਈਆਂ। ਚਲੋ ਮੈਂ ਕਰੇਲੇ ਲੱਭਦਾ, ਇਹ ਵੀ ਬਸ ਇਹ ਤੋੜ ਲਓ ਮੈਂ ਖਾ ਲੈਣਾ। ਧੋ ਕੇ ਲੈ ਕੇ ਆਉਣੀ ਹੈ, ਧੋ ਕੇ ਤੇਰੇ ਪਾਪਾ ਦੇ ਟਿੰਡੇ ਲੱਭਣ ਲੱਗਣ ਲਈ। ਬਹੁਤ ਕੀਂਡਾ ਲੱਗਿਆ ਹੋਇਆ ਬਈ, ਤਿਆਰ ਹੋ ਜਾਓ ਟਿੰਡੇ। ਆਹੋ ਸਾਰੇ ਜਿਹੜੇ ਪਹਿਲੇ ਵਿੱਚ ਲੱਗੇ ਸੀ ਸਾਰੇ ਸੁੱਕੇ ਪਏ ਆ ਵਿੱਚ। ਅਸਲ 'ਚ ਇਹਨਾਂ ਦੇ ਨੀਚੇ ਛਾਪੀਆਂ ਵੇਲਾਂ ਦੇ ਹੋਣ ਨਾ ਤਾਂ ਵਾ, ਹੁਣ ਰੱਖੀਆਂ ਵੀ ਨਹੀਂ ਜਾ ਸਕਦੀਆਂ ਨਾ। ਭੈਣ ਭਰਾਵਾਂ ਦੇ ਕਮੈਂਟਸ ਆਏ ਸੀ, ਚਾਚੀ ਵੀ ਕਹਿੰਦੇ ਸੀ ਇਹਨਾਂ ਦੇ ਥੱਲੇ ਛਾਪੀਆਂ ਰੱਖੋ, ਨਹੀਂ ਰੱਖੀਆਂ ਜਾਂਦੀਆਂ, ਹੁਣ ਰੱਖੀਆਂ ਨਹੀਂ ਨਾ ਜਾਂ ਇੱਥੇ ਗਾਂ ਜਿੱਥੇ ਵੇਲਾਂ ਵੱਧਦੀਆਂ ਜਾਂਦੀਆਂ ਇੱਥੇ ਰੱਖ ਸਕਦੇ ਹਾਂ। ਦੇਖੋ ਇਹ ਇਦਾਂ ਥੱਲੇ ਜਿਹੜੇ ਟਿੰਡੇ ਆ ਨਾ ਪੱਕੀ ਜਾਂਦੇ ਆ, ਪੱਕੀ ਜਾਂਦੇ ਇਹ ਚੰਗੇ ਭਲੇ ਮਹਿੰਗੇ ਆ ਤਾਂ ਅਸੀਂ ਬਹੁਤ ਮਹਿੰਗਾ। ਅਰੇ ਮਮਾ ਆ ਦੇ ਕਿਤੇ ਕਿਤੇ ਟਿੰਡੇ ਨੀਚੇ ਰੱਖੋ, ਨੀਚੇ ਰੱਖੋ। ਹੁਣ ਬੰਦਾ ਕਰੇ ਤੇ ਕਰੇ ਕੀ ਕਰੇ, ਇਹ ਤਾਂ ਕੀ ਸਬਜ਼ੀ ਦਾ ਨਾ ਤਜਰਬਾ ਨੀ ਰਿਹਾ ਨਾਲੇ। ਤੁਸੀਂ ਪਤਾ ਜਿੱਥੇ ਭਿੰਡੀਆਂ ਲਾਣੀਆਂ ਸੀ ਇੱਕ ਸਾਈਡ ਤੇ ਲਾਣੀਆਂ ਸੀ, ਆਹ ਵੇਲਾ ਇੱਕ ਸਾਈਡ ਤੇ ਲਾਣੀ ਸੀ, ਤੁਸੀਂ ਵਿੱਚ ਰਲਾ ਮਿਲਾ ਕੇ ਲਗਾ ਦਿੱਤੀਆਂ। ਤੇ ਕਰੇਲਿਆਂ ਦਾ ਵੀ ਨੀ ਪਤਾ ਕਿੱਥੇ ਕਿੱਥੇ ਆ, ਇੱਥੇ ਵਿੱਚ ਟਿੰਡੇ ਵੀ ਆ ਉਹ ਦੂਸਰੇ ਕਰੇਲੇ ਵੀ ਆ, ਲੇਕਿਨ ਸਾਨੂੰ ਨੀ ਲੱਭਣੇ। ਜਦੋਂ ਪੱਕ ਜਾਂਦੇ ਫਿਰ ਸਾਨੂੰ ਵੀ ਲੱਭ ਜਾਂਦੇ, ਜਦੋਂ ਪੱਕ ਜਾਂਦੇ। ਹੁਣ ਆਕਾ ਜਿਹੜਾ ਨੇ ਮਿਰਚਾਂ ਲਕੋਤੀਆਂ, ਕਿਲੋ ਦਾ ਟਿੰਡਾ ਪਿਆ ਵਾ ਥੱਲੇ ਪੱਕਿਆ ਹੋਇਆ। ਅੱਛਾ ਜਿਹਨਾਂ ਕੋਲ ਆਪਾਂ ਦੁੱਧ ਲਿਆਉਂਦੇ ਉਹਨਾਂ ਨੇ ਕਿਹਾ ਘਾਹ ਹੀ ਵੱਢ ਲੈਣ, ਭਿੰਡੀਆਂ ਵੀ ਸਾਫ਼ ਕਰ ਦੇਣ। ਉਹਨਾਂ ਦਾ ਬਾਬਾ ਜਿਹੜਾ ਨਾ ਉਹਦੀ ਤਬੀਅਤ ਠੀਕ ਨਹੀਂ ਹੈਗੀ, ਬਾਬੇ ਦੀ ਮਾਲ ਨੂੰ ਤਾਂ ਪੱਠੇ ਪਾਉਂਦੇ ਹੀ ਹੁਣ ਸਾਰਾ ਟੱਬਰ ਬਾਬੇ। ਹੁਣ ਆਹ ਕਰੇਲਾ ਦੇਖ ਕਿੱਥੇ, ਇਹ ਤਾਂ ਹੈ ਛੋਟਾ ਵਾ, ਇਹ ਮੁੜ ਕੇ ਨਹੀਂ ਲੱਭਣਾ ਅੱਜ ਦੇਖ ਗਿਆ। ਠੀਕ ਹੈ ਲੋਕਾਂ ਦੇ ਘਰ ਤਾਂ ਧੂੰਆਂ ਵੀ ਨਿਕਲਣ ਲੱਗ ਗਿਆ, ਲੋਕ ਤਾਂ ਹਾਂਡੀ ਹੁੰਡੀ ਰੱਖਣ ਵੀ ਲੱਗ ਗਏ, ਲੋਕਾਂ ਦੇ ਘਰਾਂ 'ਚ ਤਾਂ ਧੂੰਆਂ ਵੀ ਨਿਕਲਣ ਲੱਗ ਗਿਆ, ਹਾਂਡੀਆਂ ਹੁੰਡੀਆਂ ਪਾਉਣ ਵੀ ਲੱਗ ਗਏ। ਲੈ ਵੀ ਤੇਰਾ ਕਮਾਲ ਸੁੱਕ ਗਿਆ, ਇੰਨੀ ਸ਼ਦੀਦ ਗਰਮੀ ਆ, ਮੈਨੂੰ ਨਹੀਂ ਲੱਗਦਾ ਕਿ ਤੁਸੀਂ ਕੁਛ ਲੱਭ ਲਓਗੇ। ਮੈਂ ਇਸ ਕਰਕੇ ਕੈਮਰਾ ਲੈ ਕੇ ਖੜੀ ਸੀ ਵੀ ਚੱਲ ਕੋਈ ਦੇਖਣ ਵਾਲੀਆਂ ਭੈਣਾਂ ਨੂੰ ਤੁਸੀਂ ਦਿਖਾ ਹੀ ਦਿਓ। ਪਤਾ ਨਹੀਂ ਥੱਲੇ ਕੀ ਜਾਂਦਾ ਜਾਂ ਨਹੀਂ ਕਰੋ ਬੇਟਾ।
ਟੀਂਡਿਆਂ ਤਾਂ ਨਹੀਂ ਨੀਚੇ ਪਕਾਈ ਜਾਂਦੇ ਤੁਸੀਂ ਪੈਰ ਮਾਰ ਮਾਰ ਕੇ, ਟੀਂਡਿਆਂ ਤਾਂ ਨਹੀਂ ਪਕਾਈ ਜਾਂਦੇ। ਕੱਦੂ ਜਿਹੜੇ ਵੱਡੇ ਹੋਏ ਪਏ ਸਾਰੇ ਪੱਕੀ ਜਾਂਦੇ ਨੇ, ਤੋੜ ਕੇ ਕਿਸੇ ਨੂੰ ਦੇ ਦਿਓ। ਆ ਸਾਗ ਦੇ ਬੂਟੇ ਨਾਲ ਥੋੜ੍ਹੇ ਗਾਂ ਪਕਾਉਣੇ ਵਾਲੇ ਹੋ ਜਾਣੇ, ਬੂਟੇ ਨਹੀਂ ਛੇੜਨੇ। ਜੇ ਆ ਚੀਜ਼ਾਂ ਪੱਟੀਆਂ ਵੀ ਤਾਂ ਬੂਟੇ ਸਾਗ ਦੇ ਨਹੀਂ ਛੇੜਨੇ। ਬਸ ਤੁਸੀਂ ਲੱਭ ਲਈ ਸਬਜ਼ੀ ਅਤੇ ਅਸੀਂ ਪਕਾ ਲਈ। ਆ ਭਿੰਡੀਆਂ ਦੇ ਬੂਟੇ ਸਾਰੇ ਵੱਢ ਦਿਉ ਅਤੇ ਘਾਹ ਵੀ ਵਢਾ ਦਿਉ ਕਿਸੇ। ਓਏ ਮਿੱਟੀ 'ਚ ਨਾ ਬੈਠ ਕੇ, ਮਿੱਟੀ ਉੱਠ, ਹੁਣ ਨਹਾ ਕੇ ਆਇਆ, ਉੱਠ ਉੱਠ, ਟਾਈ ਲੱਗੂਗੀ ਨਹੀਂ ਤਾਂ। ਚਲੋ ਠੀਕ ਹੈ, ਮੈਂ ਤਰ ਧੋ ਕੇ ਦੇਵਾਂ, ਤੁਸੀਂ ਦੇਖ ਲਓ ਜੋ ਗੁਲਾਬ ਦੀ ਸੈਲ ਲਿਆ ਹੋਇਆ। ਨੀਚੇ ਸਿੱਟੋ, ਨੀਚੇ ਸਿੱਟੋ। ਹਰੀਆਂ ਮਿਰਚਾਂ ਧੋ ਲਈਆਂ ਵਾ ਤੇ ਇਹ ਇੱਕ ਟਮਾਟਰ ਫਰਿੱਜ ਪਿਆ, ਬਸ ਇਹ ਪਾਉਣ ਲੱਗੀ ਆ। ਅੱਛਾ ਉਸ ਦਿਨ ਟਮਾਟਰ ਤੋਂ ਬਗੈਰ ਵੀ ਸਾਲਨ ਬਣਿਆ ਸੀ ਤੇ ਕਿੰਨਾ ਮਜ਼ੇਦਾਰ ਬਣਿਆ ਸੀ ਨਾ। ਇਸ ਟਾਈਮ ਅਗਰ ਟਮਾਟਰ ਨਾ ਹੋਵੇ ਤੇ ਦਹੀਂ ਇਸਤੇਮਾਲ ਹੋ ਸਕਦਾ। ਦਹੀਂ ਕਿਹੜਾ ਹੈਗਾ ਇੱਥੇ, ਕਿਹੜਾ ਘਰ ਦੀਆਂ ਮੱਝਾਂ ਬੰਨੀਆਂ ਹੋਈਆਂ। ਅੱਛਾ ਜੀ, ਮੈਂ ਲੱਗੀ ਹੁਣ ਸ਼ਾਮ ਦਾ ਸਾਲਨ ਬਣਾਉਣ। ਆਟਾ ਮੇਰਾ ਪਿਆ ਵਾ ਅਤੇ ਤਕਰੀਬਨ 7 ਵੱਜਣ ਵਾਲੇ ਨੇ, ਲੇਟ ਹੋ ਗਈਆਂ ਜੀ ਥੋੜ੍ਹੀ ਜਿਹੀ, ਬਹੁਤ ਜੀ ਲੇਟ ਹੋ ਜਾਈਦਾ ਅੱਗੇ ਅਸੀਂ ਟਾਈਮ ਨਾਲ ਖਾਣਾ ਬਣਾ ਲਈਦਾ ਸੀ। ਹੁਣ ਮੈਂ ਫਟਾਫਟ ਪਿਆਜ਼ ਕੱਟ ਲਾਂ, ਹਰੀਆਂ ਮਿਰਚਾਂ ਇਹਦੇ ਨੇ ਮੈਨੂੰ ਲਿਆ ਦਿੱਤੀਆਂ ਤੋੜ ਕੇ, ਬਰਤਨ ਜਿਹੜੇ ਤੋਤੇ ਵੀ ਇਹਦੇ ਨੇ ਚੱਕ ਕੇ ਰੱਖ ਦਿੱਤੇ ਆ। ਅੱਛਾ ਮਾਸ਼ਾਅੱਲਾ, ਬੇਟੀਆਂ ਦਾ ਬੜਾ ਸੁੱਖ ਆ। ਹਾਂਜੀ, ਕੱਪੜੇ ਧੋਣ ਬੈਠ ਜਾਵਾਂ ਤਾਂ ਸਾਰੇ ਚੱਕ ਸੁੱਕਣੇ ਪਾ ਦਿੰਦੀ ਆ। ਹਾਂਜੀ, ਅਤੇ ਜ਼ਿਆਨ ਨੂੰ ਵੀ ਸੰਭਾਲ ਲੈਂਦੀ ਆ। ਜ਼ਿਆਨ ਰਹਿੰਦਾ ਹੀ ਆਪੀ ਦੇ ਨਾਲ, ਆਪੀ ਦੇ ਨਾਲ ਤਾਂ ਹੁਣ ਆਪੀ ਨਹੀਂ ਕਹੇ। ਜਿਹੜੀਆਂ ਬੂਟਿਆਂ ਨੇ ਮਿਰਚਾਂ ਲਾ ਲਈਆਂ ਤੋੜ ਕੇ ਲਿਆਓ, ਜੇ ਬਾਰਿਸ਼ਾਂ ਵਗੈਰਾ ਆਈਆਂ ਸਾਰੀਆਂ ਕਿਰ ਕਿਰ ਰੁੜ ਰੁੜ ਜਾਣੀਆਂ। ਚਲੋ ਮੈਂ ਉਹਨੂੰ ਕਹਿੰਦਾ। ਹਾਂ, ਜੇ ਤੋੜਦੀ ਬੈਠੀ ਆ ਤਾਂ ਮੈਂ ਹਾਂਡੀ ਰੱਖ ਲਵਾਂ। ਅਤੇ ਅੱਜ ਬਦਲ ਇਸ ਤਰ੍ਹਾਂ ਬਣਿਆ ਮੌਸਮ ਕਿ ਜਿਸ ਤਰ੍ਹਾਂ ਬਾਰਿਸ਼ ਆਉਣੀ ਆ, ਪਤਾ ਨਹੀਂ ਹੁਣ ਬਾਰਿਸ਼ ਆਉਣੀ ਆ ਅਤੇ ਕਿਹੜੀ ਚੀਜ਼ ਆਉਣੀ ਆ। ਉਹ ਆਪੀ ਲੱਗੀ ਹੋਈ ਆ ਜਿਹੜਾ ਨਾ ਮਿਰਚਾਂ ਤੋੜਨ ਵਾਸਤੇ, ਨਾਲ ਜ਼ਿਆਨ ਲੱਗਿਆ ਹੋਇਆ ਵਾ। ਹਾਂਜੀ, ਅੱਛਾ ਜੀ, ਜ਼ਿਆਨ ਮਿਰਚਾਂ ਤੋੜਦਾ ਨਾਲ ਆਪੀ ਲੱਗੀ। ਇਹਦੇ ਹੱਥ ਧੋਆਇਓ, ਮਿਰਚਾਂ ਦੇ ਸਾੜ ਪੈਣ ਲੱਗ ਜਾਣਾ ਬੇਟੇ, ਛੋਟਾ ਵਾ। ਹਾਂ, ਜਾਣਾ ਵਿੱਚ ਤੋਂ ਠੀਕ ਹੈ ਨਾ। ਟੁੱਟ ਜ਼ਿਆਨ ਦੇ ਹੱਥ ਸਾਬਣ ਦੇ ਨਾਲ ਅੱਛੀ ਤਰੀਕੇ ਨਾਲ ਧੋਆਇਓ। ਉਹ ਪਰੇ ਵੀ ਲੱਗੀਆਂ ਹੋਈਆਂ, ਉਹ ਪੱਲੀ ਸਾਈਡ ਤੋਂ ਉੱਠ ਕੇ ਜਾ ਕੇ ਦੇਖੇਗੀ ਨਾ ਪੱਲੀ ਸਾਈਡ ਤੇ। ਹਾਂਜੀ, ਬੈਂਗਣ ਫਿਰ ਤਿਆਰ ਆ। ਹਾਂਜੀ, ਬੈਂਗਣ ਤੁਹਾਡੇ ਫਿਰ ਲੱਗੇ ਹੋਏ ਆ। ਜੇ ਮੌਸਮ ਜਾਂ ਬਾਰਿਸ਼ ਕੋਈ ਨਾ ਕੋਈ ਚੀਜ਼ ਜਾਂ ਹਨੇਰੀ ਜ਼ਰੂਰ ਆਏਗੀ ਤਾਂ ਸਾਡੇ ਉਮੀਦ ਆ ਕਿ ਜਿਹੜਾ ਨਾ ਉਹ ਪੌਦੇ ਜਿਹੜੇ ਆ ਨਾ ਉਹ ਬਚ ਜਾਣਗੇ। ਅੱਛਾ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਜ਼ਬਰਦਸਤ। ਜ਼ਿਆਨ ਬਹੁਤ ਮਿਹਨਤੀ ਬੱਚਾ ਵਾ, ਜ਼ਿਆਨ ਆਪਣੀ ਗੱਡੀ ਵੀ ਲੈ ਕੇ ਆਇਆ ਹੈ। ਇਹ ਜੀ ਇਹਦੀ ਗੱਡੀ ਪਈ ਹੈ ਜ਼ਿਆਨ ਦੀ, ਜ਼ਿਆਨ ਚੌਧਰੀ ਦੀ, ਜ਼ਿਆਨ ਝੋਲੀ 'ਚ ਨਾ ਪਾਈ। ਅੱਛਾ ਅੱਛਾ ਅੱਛਾ, ਜ਼ਿਆਨ ਕਹਿੰਦਾ ਭੂੰਡੀ। ਹਾਂ ਮਾਰ ਚੱਲ ਇਹਨੂੰ,
ਲੈ ਜੀ ਜ਼ਿਆਨ ਦੇਖ ਲਓ ਇਹ ਭੁੰਡੀ ਤੋਂ ਜਿਹੜਾ ਨਾ ਬਸ ਕਰ ਬਸ ਕੰਡਾ ਲੱਗ ਜੂਗਾ ਕੋਈ ਹੱਥ 'ਚ ਬਸ ਬਸ ਕਰ ਬਸ ਕਰ ਚੌਧਰੀ ਹਾਂ ਇੱਦਾਂ ਇਹ ਹੁਣ ਕੰਮ ਠੀਕ ਕੀਤਾ ਵਾ ਚੌਧਰੀ ਨੇ ਜ਼ਿਆਨ ਚੌਧਰੀ ਨੇ ਹੁਣ ਕੰਮ ਠੀਕ ਕੀਤਾ ਮੰਮਾ ਕੋ ਦੇਖ ਜਾ ਆਰਾਮ ਨਾਲ ਜਾ ਆਰਾਮ ਨਾਲ ਜਾ ਪਾਣੀ ਦੀ ਉਹ ਕੈਨ ਜੋ ਭਰੀ ਪਈ ਆ